यस बेटे, सब बच्चे अपनी अपनी साहित्य वनगी बुक खोलो। पहले लेखक वाला पेज, लेखक का नाम है संतोख सिंह धीर। जिन्हें बच्चों को बुक नहीं, अपनी नोटबुक से नोट करो। संतोख सिंह धीर दी केड़ी कहानी है? पहला केड़ी कहानी तुसी पढ़ चुके हो, जन्मदिन। किदी लिखी हुई जन्मदिन कहानी? किसी लिखी हुई पढ़ी है? सविंदर सिंह उपल दी। किसी लिखी? सविंदर सिंह उपल। पहले केड़ी कहानी दा लेखक कौन सी? सविंदर सिंह उपल। हुन कहानी दा लेखक कौन है? संतोख सिंह धीर। और जेड़ा पहली टर्म दे विच है ना, लिसन, फर्स्ट टर्म दे विच जेड़ी कहानी तुसी कर लेनी है सविंदर सिंह उपल दी, पेपर दे देने है, ऑब्जेक्टिव पेपर जेड़े आने हैं तुहाडे एमसीक्यू टाइप, सेकंड टर्म दे विच ओ सिलेबस नहीं आने। ठीक है, ये जेड़ा टॉपिक है सेकंड टर्म दा, पर सेकंड टर्म दे विच सिलेबस ज्यादा, इस करके आपां पहले ही कहानी कर लेनी जेड़ा कोई लेसन लेंथी है। ठीक है, समझ आ गई बच्चे? हुण नोट करो, संतोष सिंह धीर दा जन्म किथे होया? नोट करो पहले, जन्म नानके बसी पठाना, उन्हां दे नानके बसी पठाना। जन्म बसी पठाना, जिला नोट करो बेटे, जिला फतेहगढ़ साहिब। फतेहगढ़ साहिब का नाम तुसी सुनिया, जिथे छोटे साहिबजादे नूं जिंदिया नीयां विच चनवा दिता गया, उत्थों दा ही इलाका है, बसी पठाना पिंड है। ठीक है, जन्म कदों होया? 2 दिसंबर 1920 का तुहानूं समां याद आना है। एक मूवमेंट स्टार्ट हुई सी हिस्ट्री च पढ़िया होना, नॉन कोऑपरेशन, ना मिलवर्तन लहर चली सी 1920 दे विच चली सी। ठीक है, जदों जलियां वाले बाग दा साका होया सी, उस तो बाद उन्होंने कहा था सी कि इन्हां नाल कोऑपरेट नहीं करना। उस समय है कि जदों संतोख सिंह धीर लेखक दा जन्म होया, 2 दिसंबर 1920 दा समा, फतेहगढ़ साहिब जिला है, पिंड है बसी पठाना, और नानका पिंड नानकिया दे घर होया। नेक्स्ट, पिता दा नाम ईश्वर सिंह। लेखक दे बारे, पिता दा नाम ईश्वर सिंह। नाल नाल ही क्वेश्चंस कर लो ना बेटे, अपनी फेयर नोटबुक ते कर लेनी, एक ही नोटबुक रखनी है तुसी। माता दा नाम यमुना देवी। मैं तुहानूं कहानी पूरी समझा ही देनी है, पहला रीड करके दस देनी है, फिर तुहानूं रीडिंग कर दिया, कोई मुश्किल नहीं आएगी। नेक्स्ट बेटे, उन्हां दा जीवन है जिहड़ा स्वतंत्र लेखक नूं समर्पित सी। उन्हां दा जीवन किस नूं समर्पित सी? स्वतंत्र लेखक नूं। मीन्स पूरा टाइम वो लेखक ही बने रहे हैं, स्वतंत्र लेखक नूं समर्पित, समर्पित स्वतंत्र लेखक नूं समर्पित सी उन्हां दा जीवन। नेक्स्ट, कहानीकार वजों उन्होंने केड़ी सोच नूं अपनाया? प्रगतिवादी। केड़ी सोच? एक कहानीकार वजों प्रगतिवादी, कि प्रगति होनी चाहीदी है, कि जिंदगी है जिहड़ी पुरानियां लीहां ते नहीं चलनी चाहीदी, कि पुरानियां विचारां तो बाहर निकल के नवे विचारां नूं अपना के प्रगति करनी है, विकास करना है। प्रगति का मतलब हुंदा विकास। उन्हां दे प्रसिद्ध कहानी संग्रह, कहानी संग्रह लिखो, एक बार याद किए होंगे ना फिर तुहानूं भुलेगा नहीं। कहानी संग्रह का मतलब हुंदा है कहानियां जिहदे विच इकत्तर ने, संग्रह का मतलब हुंदा है इकट्ठ। ठीक है, सिट्टियां दी छां सवेर होण तक, सांझी कंध, शराब दा गिलास, उषा भैन जी चुप हन, पक्षी आदि नाल होई। पक्षी कहानी संग्रह नूं साहित अकादमी दा अवार्ड मिलिया। एक बार रीडिंग कर देने हैं, बाद भी क्वेश्चन आंसर अंडरलाइन कर लो। केड़ी कहानी संग्रह नूं उन्हां नूं साहित अकादमी वालों सम्मानित किया गया? पक्षी। बस एक वर्ड याद रखना है, पक्षी।
ਭਾਸ਼ਾ ਵਿਭਾਗ ਨੇ ਉਹਨਾਂ ਨੂੰ ਸ਼੍ਰੋਮਣੀ ਸਾਹਿਤਕਾਰ ਨਾਲ ਵੀ ਸਨਮਾਨਿਤ ਕੀਤਾ ਕਿ ਸ਼੍ਰੋਮਣੀ ਸ਼੍ਰੋਮਣੀ ਦਾ ਮਤਲਬ ਕੀ ਹੁੰਦਾ ਸਭ ਤੋਂ ਉੱਪਰ ਸਿਰ ਕੱਢ ਸ਼੍ਰੋਮਣੀ ਦਾ ਕੀ ਮਤਲਬ ਹੈ ਸਿਰ ਕੱਢ ਸਭ ਤੋਂ ਉੱਪਰ ਸਾਹਿਤਕਾਰ ਵਜੋਂ ਉਹਨਾਂ ਨੂੰ ਸ਼੍ਰੋਮਣੀ ਸਾਹਿਤਕਾਰ ਦਾ ਅਵਾਰਡ ਕਿਹਦੇ ਵੱਲੋਂ ਮਿਲਿਆ ਭਾਸ਼ਾ ਵਿਭਾਗ ਪੰਜਾਬ ਵੱਲੋਂ ਸਾਂਝੀ ਕੰਧ ਸਵੇਰ ਹੋਣ ਤੱਕ ਕੋਈ ਇੱਕ ਸਵਾਰ ਮੇਰਾ ਉਜੜਿਆ ਗੁਆਂਢੀ ਤੇ ਮੰਗੋ ਉਹਨਾਂ ਦੀਆਂ ਸ਼ਾਹਕਾਰ ਕਹਾਣੀਆਂ ਸ਼ਾਹਕਾਰ ਰਚਨਾ ਤੁਸੀਂ ਪੜਿਆ ਹੋਇਆ ਬਹੁਤੇ ਸ਼ਬਦਾਂ ਤਾਂ ਇੱਕ ਸ਼ਬਦ ਲੇਖਕ ਦੀ ਸਭ ਤੋਂ ਉੱਤਮ ਰਚਨਾ ਬਹੁਤੇ ਸ਼ਬਦਾਂ ਦੇ ਇੱਕ ਸ਼ਬਦ ਪੜ੍ਹਦੇ ਸੀ 7th ਕਲਾਸ ਵਿੱਚ ਲੇਖਕ ਦੀ ਸਭ ਤੋਂ ਉੱਤਮ ਰਚਨਾ ਨੂੰ ਕੀ ਕਹਿੰਦੇ ਹਨ ਸ਼ਾਹਕਾਰ ਉਹਨਾਂ ਦੀ ਸ਼ਾਹਕਾਰ ਰਚਨਾ ਦੇ ਵਿੱਚੋਂ ਹੀ ਇਹ ਰਚਨਾ ਹੈ ਕਿਹੜੀ ਰਚਨਾ ਸਾਂਝੀ ਕੰਧ ਹੁਣ ਆਪਾਂ ਸਾਂਝੀ ਕੰਧ ਦੇ ਬਾਰੇ ਵਿਚਾਰ ਕਰੀਏ ਸਾਂਝੀ ਕੰਧ ਕਹਾਣੀ ਦਾ ਪਹਿਲਾਂ ਨਿਚੋੜ ਸੁਣ ਲਓ ਸੰਤੋਖ ਸਿੰਘ ਧੀਰ ਦੀ ਪ੍ਰਤੀਨਿਧ ਕਹਾਣੀ ਹੈ ਪ੍ਰਤੀਨਿਧਤਾ ਕਰਨ ਵਾਲੀ ਰਿਪ੍ਰਜੈਂਟ ਕਰਨ ਵਾਲੀ ਇਸ ਕਹਾਣੀ ਵਿੱਚ ਪੇਂਡੂ ਪਰਿਵਾਰ ਨੂੰ ਵਿਸ਼ਾ ਲਿਆ ਪੇਂਡੂ ਪਰਿਵਾਰ ਕਿਹੜਾ ਵਿਸ਼ਾ ਇਸਦਾ ਪੇਂਡੂ ਪਰਿਵਾਰ ਕਿਉਂਕਿ ਕਹਾਣੀ ਸਾਂਝੀ ਕੰਧ ਤੋਂ ਹੀ ਪਤਾ ਲੱਗਦਾ ਕਿ ਪਿੰਡਾਂ ਦੇ ਵਿੱਚ ਲੋਕ ਜਿਹੜੇ ਇਕੱਠੇ ਰਹਿੰਦੇ ਨੇ ਜਦੋਂ ਕੋਈ ਸਾਂਝੀ ਚੀਜ਼ ਬਣਾਉਣ ਲੱਗਣ ਨਾ ਤਾਂ ਜਿਹੜੇ ਚਾਚੇ ਤਾਏ ਨੇ ਉਹ ਬਣਾਉਣ ਨਹੀਂ ਦਿੰਦੇ ਤੁਸੀਂ ਇੱਥੇ ਆਪਣੇ ਸ਼ਹਿਰਾਂ ਵਿੱਚ ਵੀ ਦੇਖ ਲਓ ਜਦੋਂ ਜੁਆਇੰਟ ਫੈਮਿਲੀ 'ਚ ਜਿਹੜੇ ਫੈਮਿਲੀਜ਼ ਰਹਿੰਦੀਆਂ ਨੇ ਨਾ ਜੁਆਇੰਟ ਇੱਕ ਤਾਂ ਹੁੰਦੀ ਨਿਊਕਲੀਅਰ ਫੈਮਿਲੀ ਆਪਣਾ ਹੀ ਘਰ ਹੈ ਕੋਈ ਰੋਕ ਟੋਕ ਨਹੀਂ ਹੈ ਪਰ ਜਿਹੜਾ ਇਕੱਠਾ ਘਰ ਹੋਵੇ ਨਾ ਕਿ ਉੱਪਰ ਕੋਈ ਚਾਚਾ ਜੀ ਰਹਿੰਦੇ ਆ ਨੀਚੇ ਇੱਕ ਤਾਇਆ ਜੀ ਰਹਿੰਦੇ ਆ ਦੋ ਰੂਮ ਦੋਨਾਂ ਕੋਲ ਨੇ ਦੋ ਰੂਮ ਜਦੋਂ ਕਿਸੇ ਨੇ ਕੋਈ ਚੀਜ਼ ਬਣਾਉਣੀ ਹੋਵੇ ਨਾ ਦੂਜਿਆਂ ਨੂੰ ਸੁਖਾਉਂਦੀ ਨਹੀਂ ਹੈ ਉਹ ਕੋਈ ਨਾ ਕੋਈ ਅੜਚਨ ਪਾ ਦਿੰਦੇ ਕਿ ਤੁਸੀਂ ਸਾਡੀ ਪਰਮਿਸ਼ਨ ਬਿਨਾਂ ਇੱਕ ਇੱਟ ਵੀ ਨਹੀਂ ਲਾ ਸਕਦੇ ਤੇ ਪਿੰਡਾਂ ਵਿੱਚ ਤਾਂ ਇਹ ਆਮ ਗੱਲਾਂ ਹੁੰਦੀਆਂ ਨੇ ਪਿੰਡਾਂ ਵਿੱਚ ਖੇਤਾਂ ਦੀ ਵੀ ਸਾਂਝ ਹੁੰਦੀ ਹੈ ਪਸ਼ੂਆਂ ਦੀ ਵੀ ਸਾਂਝ ਹੁੰਦੀ ਹੈ ਤੇ ਜ਼ਮੀਨਾਂ ਜਾਇਦਾਦਾਂ ਦੀ ਸਾਂਝ ਤੇ ਘਰਾਂ ਦੀ ਸਾਂਝ ਤੇ ਜਦੋਂ ਕਿਸੇ ਨੇ ਘਰ ਵਿੱਚ ਕੋਈ ਚੀਜ਼ ਬਣਾਉਣੀ ਹੋਵੇ ਜਾਂ ਕੋਈ ਕੰਧ ਖੜੀ ਕਰਨੀ ਹੋਵੇ ਤਾਂ ਦੂਜੇ ਜਿਹੜੇ ਚਾਚੇ ਤਾਏ ਨੇ ਨਾ ਉਹਨਾਂ ਨੂੰ ਇਹ ਗੱਲ ਜੱਚਦੀ ਨਹੀਂ ਹੈ ਕਿ ਇਹਨਾਂ ਕੋਲ ਪਤਾ ਨਹੀਂ ਕਿੱਥੋਂ ਪੈਸਾ ਆ ਗਿਆ ਉਹ ਕਹਿੰਦੇ ਨਾਲੇ ਇਕੱਠੇ ਘਰ ਵਿੱਚ ਤੁਸੀਂ ਲਾ ਹੀ ਨਹੀਂ ਸਕਦੇ ਤੁਹਾਨੂੰ ਫਿਰ ਵੀ ਇੱਕ ਹੋਰ ਗੱਲ ਜਦੋਂ ਹੁਣ ਆਪਾਂ ਕੋਈ ਘਰ ਬਣਾਉਂਦੇ ਹਾਂ ਸਾਡੇ ਘਰ ਦੇ ਨਾਲ ਇੱਕ ਘਰ ਆਲਰੇਡੀ ਬਣਿਆ ਹੋਇਆ ਜਦੋਂ ਬਣਿਆ ਹੋਇਆ ਘਰ ਹੈ ਤੇ ਅਸੀਂ ਆਪਣੇ ਇੱਕ ਪਲਾਟ ਤੇ ਆਪਣਾ ਘਰ ਬਣਾਉਣਾ ਹੈ ਨਾ ਇੱਕ ਕੰਧ ਸਾਂਝੀ ਜਾਂਦੀ ਹੈ ਇੱਕ ਵਾਲ ਤੇ ਜਿਨ੍ਹਾਂ ਨੇ ਬਣਾਇਆ ਹੋਣਾ ਉਹਨਾਂ ਨੂੰ ਦੂਜਿਆਂ ਨੇ ਜਿਨ੍ਹਾਂ ਨੇ ਬਣਾਉਣਾ ਉਹਨਾਂ ਨੂੰ ਕੀ ਦੇਣੇ ਪੈਂਦੇ ਹੈ ਪੈਸੇ ਦੇਣੇ ਪੈਂਦੇ ਸਮਝ ਆ ਗਈ ਜਦੋਂ ਇੱਕ ਘਰ ਬਣਿਆ ਹੋਇਆ ਦੂਜਿਆਂ ਨੇ ਬਣਾਉਣਾ ਦੂਸਰਿਆਂ ਨੇ ਬਣਾਉਣਾ ਘਰ ਤਾਂ ਆਲਰੇਡੀ ਬਣੇ ਹੋਏ ਘਰ ਦੇ ਵਿੱਚ ਜੇ ਇੱਕ ਕੰਧ ਸਾਂਝੀ ਕਰਨੀ ਹੈ ਤਾਂ ਉੱਥੇ ਪੈਸੇ ਦੇਣੇ ਪੈਂਦੇ ਨੇ ਏਦਾਂ ਹੀ ਇਸ ਕਹਾਣੀ ਦੇ ਵਿੱਚ ਸਾਂਝੀ ਕੰਧ ਖੜੀ ਕਰਨ ਦੇ ਲਈ ਜਦੋਂ ਪੈਸਿਆਂ ਦੀ ਵਾਰੀ ਆਈ ਤਾਂ ਉਸਦੇ ਕੋਲ ਇੱਕ ਜਿਹਨੇ ਕੰਧ ਖੜੀ ਕਰਨੀ ਉਹਦੇ ਕੋਲ ਪੈਸੇ ਨਹੀਂ ਤਾਂ ਦੂਜੇ ਨੇ ਉਹਨੂੰ ਐਡਜਸਟ ਨਹੀਂ ਕੀਤਾ ਫਿਰ ਲੜਾਈ ਝਗੜੇ ਦੀ ਨੌਬਤ ਆਈ ਜਦੋਂ ਲੜਾਈ ਝਗੜੇ ਦੀ ਨੌਬਤ ਆਈ ਤਾਂ ਫਿਰ ਬਰਾਦਰੀ ਵੀ ਇਕੱਠੀ ਹੋਈ ਆਪਸ ਵਿੱਚ ਅਣਬਣ ਵੀ ਹੋ ਗਈ ਪਰ ਇੱਕ ਸਮਾਂ ਆਇਆ ਜਦੋਂ ਇੱਕ ਧਿਰ ਦੇ ਵਿੱਚ ਕੋਈ ਮੈਂਬਰ ਬਿਮਾਰ ਹੋ ਗਿਆ ਤਾਂ ਦੁੱਖ ਸੁੱਖ ਵੇਲੇ ਇਹ ਵੀ ਹੈ ਕਿ ਜਿਹੜੇ ਇਕੱਠੇ ਰਹਿੰਦੇ ਨੇ ਉਹ ਇਕੱਠੇ ਹੋ ਵੀ ਜਾਂਦੇ ਨੇ ਦੁੱਖ ਸੁੱਖ ਵੇਲੇ ਉਹ ਇੱਕ ਦੂਜੇ ਦਾ ਦੁੱਖ ਸੁੱਖ ਹੈ ਜਿਹੜੇ ਸਹਿਣ ਨਹੀਂ ਕਰ ਪਾਉਂਦੇ ਉਹ ਫਿਰ ਉਹ ਭੁੱਲ ਜਾਂਦੇ ਨੇ ਕਿ ਸਾਡੀ ਕਦੀ ਅਣਬਣ ਵੀ ਹੋਈ ਸੀ ਅਜਿਹਾ ਹੀ ਇਸ ਕਹਾਣੀ ਵਿੱਚ ਹੈ ਕਿ ਦੋ ਭਰਾ ਹਨ ਕਪੂਰ ਸਿੰਘ ਤੇ ਦਰਬਾਰਾ ਸਿੰਘ ਨੋਟ ਕਰੋ ਕਪੂਰ ਸਿੰਘ ਤੇ ਦਰਬਾਰਾ ਸਿੰਘ ਦੋ ਕਹਾਣੀ ਦੇ ਮੁੱਖ ਪਾਤਰ ਨੇ ਕਪੂਰ ਸਿੰਘ ਤੇ ਦਰਬਾਰਾ ਸਿੰਘ ਦੇ ਘਰਾਂ ਦੀ ਇੱਕ ਸਾਂਝੀ ਕੰਧ ਹੈ ਦੋਨਾਂ ਦੀ ਇਹ ਕੰਧ ਬਾਰਿਸ਼ਾਂ ਕਾਰਨ ਡਿੱਗ ਪਈ ਹੈ ਕਾਰਨ ਕੀ ਬਣਿਆ ਬਾਰਿਸ਼ਾਂ ਕਾਰਨ ਕਈ ਵਾਰੀ ਮਿੱਟੀ ਦੀ ਚਿਣਾਈ ਕੀਤੀ ਹੁੰਦੀ ਕੰਧ ਦੇ ਵਿੱਚ ਜਿਹੜੀ ਕੰਧ ਹੈ ਜਿਹੜੀ ਉਹ ਗਿਰ ਗਈ ਹੈ ਕਪੂਰ ਸਿੰਘ ਦਰਬਾਰਾ ਸਿੰਘ ਤੋਂ ਕੰਧ ਬਣਾਉਣ ਲਈ ਹਿੱਸੇ ਵਜੋਂ ਪੈਸੇ ਮੰਗ ਰਹੇ ਹੈ ਇੱਥੇ ਗੱਲ ਕੀ ਬਣੀ ਹੈ ਕਿ ਸਾਂਝੀ ਕੰਧ ਹੈ ਕੰਧ ਡਿੱਗ ਪਈ ਹੈ ਹੁਣ ਕਪੂਰ ਸਿੰਘ ਦੇ ਪਾਸੇ ਵਾਲੀ ਕੰਧ ਡਿੱਗੀ ਹੈ ਤੇ ਉਹਨੇ ਕੰਧ ਬਣਵਾਉਣੀ ਉਹਨੇ ਮੰਗਣੀ ਹੈ ਨਾ ਪੈਸੇ ਹਿੱਸੇ ਵਜੋਂ ਕਿ ਤੂੰ ਵੀ ਹਿੱਸਾ ਪਾ ਤੂੰ ਪੂਰਾ ਭਾਗੀਦਾਰ ਹੈ ਇਸ ਕੰਧ ਦੇ ਵਿੱਚ ਹੁਣ ਉਹਦੇ ਤੋਂ ਪੈਸੇ ਮੰਗੇ ਤਾਂ ਉਹਨੇ ਪੈਸੇ ਦੇਣ ਤੋਂ ਕੀ ਕਰ ਦਿੱਤਾ ਇਨਕਾਰ ਕਰ ਦਿੱਤਾ ਪੈਸੇ ਨਹੀਂ ਦਿੱਤੇ ਚਾਹੁੰਦਾ ਹੋਇਆ ਵੀ ਉਹ ਅਸੀਂ ਗੱਲ ਨਹੀਂ ਸੀ ਮੰਨਦਾ ਜਦੋਂ ਦਰਬਾਰਾ ਸਿੰਘ ਕਪੂਰ ਸਿੰਘ ਨੂੰ ਪੈਸੇ ਦੇਣ ਦੀ
ਲਈ ਰਾਜ਼ੀ ਹੁੰਦਾ ਤਾਂ ਪਿੰਡ ਦਾ ਸਰਪੰਚ ਆ ਕੇ ਦੋਨਾਂ ਵਿੱਚ ਅਣਬਣ ਕਰਵਾ ਦਿੰਦਾ। ਦੇਖੋ ਨਾ ਜਦੋਂ ਤੀਸਰੀ ਧਿਰ ਆ ਜਾਏ, ਤੀਸਰੀ ਧਿਰ ਆ ਜਾਏ ਤਾਂ ਕੰਮ ਜ਼ਿਆਦਾ ਵਿਗੜਦਾ। ਜੇ ਦੋ ਧਿਰਾਂ ਦੋ ਭੈਣ ਭਰਾ ਆਪਸ ਵਿੱਚ ਪਿਆਰ ਨਾਲ ਰਹਿ ਰਹੇ ਨੇ, ਤੀਜਾ ਆ ਕੇ ਕੰਮ ਖਰਾਬ ਕਰਦਾ। ਉਹ ਇੱਕ ਦੀ ਗੱਲ ਦੂਜੇ ਨੂੰ ਗਲਤ ਕਰਕੇ ਚੁੱਕ ਦਿੰਦਾ। ਉਹੀ ਗੱਲ ਹੋਈ ਦਰਬਾਰਾ ਸਿੰਘ ਨੂੰ, ਕਿੰਨੇ ਚੁੱਕ ਦਿੱਤਾ? ਪਿੰਡ ਦੇ ਸਰਪੰਚ ਨੇ। ਗਾਲੀ ਗਲੋਚ ਵੀ ਹੋਈ, ਹੱਥੋਂ ਪਾਈ ਵੀ ਹੋ ਗਈ, ਨੌਬਤ ਲੜਾਈ ਝਗੜੇ ਦੀ ਐਸੀ ਆ ਗਈ, ਦੋਨਾਂ ਦੇ ਖੂਨ ਦੀਆਂ ਧਾਰਾਂ ਵੀ ਵਗਣ ਲੱਗ ਪਈਆਂ, ਸਿਰ ਫੜਨ ਤੇ ਆ ਗਏ ਤੇ ਦੋਨੋਂ ਵੱਖਰੇ ਹੋ ਗਏ। ਉਹਨਾਂ ਚ ਐਸੀ ਅਣਬਣ ਹੋ ਗਈ ਕਿ ਲੈਣ ਦੇਣ ਖਤਮ ਹੋ ਗਿਆ ਕਿ ਸਾਡੇ ਦੁੱਖ ਸੁੱਖ ਦੇ ਤੁਸੀਂ ਸਾਥੀ ਨਹੀਂ ਹੈ ਹੁਣ ਅੱਜ ਤੋਂ ਬਾਅਦ। ਅੰਤ ਦਰਬਾਰਾ ਸਿੰਘ ਹੈ, ਇੱਕ ਸਮਾਂ ਆਉਂਦਾ ਕਿ ਬਿਮਾਰ ਹੋ ਜਾਂਦਾ। ਉਹੀ ਦਰਬਾਰਾ ਸਿੰਘ ਜਿਹਨੇ ਕੰਮ ਚ ਕੀ ਪਾਈ, ਅੜਚਨ ਪਾਈ, ਔਰ ਪੈਸੇ ਵੀ ਨਹੀਂ ਦਿੱਤੇ, ਸਰਪੰਚ ਦੀ ਚੁੱਕ ਵਿੱਚ ਆ ਗਿਆ। ਜਦੋਂ ਕਪੂਰ ਸਿੰਘ ਨੂੰ ਆਪਣੇ ਭਰਾ ਦੀ ਬਿਮਾਰੀ ਦਾ ਪਤਾ ਲੱਗਿਆ, ਉਦੋਂ ਤੁਰਿਆ ਹੀ ਨਹੀਂ ਗਿਆ। ਆਫਟਰ ਆਲ ਆਂਦਰਾਂ ਦਾ ਸੰਬੰਧ ਹੈ, ਇੱਕੋ ਮਾਂ ਜਾਏ ਨੇ, ਖੂਨ ਦਾ ਰਿਸ਼ਤਾ ਹੈ, ਇੱਕ ਦੂਜੇ ਦੀ ਬਾਂਹ ਨੇ, ਭਰਾ ਭਰਾ। ਉਹ ਤੁਰਿਆ ਨਹੀਂ ਗਿਆ, ਖਬਰ ਲੈਣ ਦੇ ਲਈ ਉਹਦੇ ਘਰ ਜਾਂਦਾ। ਉਹਦੀ ਹਾਲਤ ਦੇਖ ਕੇ ਤਾਂ ਉਹ ਬਹੁਤ ਪਰੇਸ਼ਾਨ ਹੋ ਜਾਂਦਾ ਕਿ ਮੇਰੇ ਭਰਾ ਦੀ ਇਹ ਹਾਲਤ ਹੋ ਗਈ। ਦਿਨੋ ਦਿਨ ਨਿਗਰਦੀ ਜਾ ਰਹੀ ਉਹਦੀ ਹਾਲਤ, ਸੁੱਕ ਕੇ ਤਿੱਲਾ ਹੋ ਗਿਆ। ਤੇ ਜਿਹੜਾ ਦਰਬਾਰਾ ਸਿੰਘ ਹੈ, ਜਦੋਂ ਉਹਨੂੰ ਹਾਲ ਚਾਲ ਪੁੱਜਾ ਤੇ ਦਰਬਾਰਾ ਸਿੰਘ ਬਹੁਤ ਸ਼ਰਮਿੰਦਾ ਹੁੰਦਾ। ਕਹਿੰਦਾ ਮੈਂ ਤਾਂ ਤੇਰੇ ਪੈਸੇ ਹੀ ਨਹੀਂ ਮੋੜੇ, ਮੈਂ ਤਾਂ ਤੈਨੂੰ ਪੈਸੇ ਹੀ ਨਹੀਂ ਦਿੱਤੇ। ਕਹਿੰਦਾ ਤੂੰ ਹੁਣ ਇਸ ਟਾਈਮ ਪੈਸਿਆਂ ਦੀ ਗੱਲ ਨਾ ਕਰ, ਆਪਣੀ ਬਿਮਾਰੀ ਗੱਲ ਕਰ ਕਿ ਤੂੰ ਕਿਹੜੇ ਡਾਕਟਰ ਤੋਂ। ਉਹਨੇ ਜਦੋਂ ਕਿਹਾ ਕਿ ਉਹਦੇ ਕੋਲ ਤਾਂ ਪੈਸੇ ਹੀ ਨਹੀਂ ਹੈ ਬਿਮਾਰੀ ਲਈ ਵੀ, ਫਿਰ ਉਹੀ ਭਰਾ ਜਿਹਨੂੰ ਉਹਨੇ ਇੱਕ ਸਾਂਝੀ ਕੰਧ ਦੇ ਲਈ ਆਗਿਆ ਨਹੀਂ ਦਿੱਤੀ, ਪੈਸੇ ਨਹੀਂ, ਤੇ ਉਹੀ ਭਰਾ ਡਾਕਟਰ ਦਾ ਪ੍ਰਬੰਧ ਕਰਦਾ ਹੈ। ਉਹ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ। ਇਹਦਾ ਭਾਵ ਕੀ ਹੈ ਕਿ ਇੱਕ ਦੂਜੇ ਦਾ ਹਰ ਵੇਲੇ ਦੁੱਖ ਸੁੱਖ ਵਿੱਚ ਸਾਥ ਦੇਣਾ ਚਾਹੀਦਾ। ਇਹ ਕਹਾਣੀ ਤਾਂ ਸਿਰਫ ਇੱਕ ਕੰਕਲੂਜਨ ਹੈ ਕਿ ਮੈਸੇਜ ਇਹ ਮਿਲਦਾ ਕਿ ਜਿੰਨਾ ਮਰਜ਼ੀ ਜਿਹੜੇ ਭੈਣ ਭਰਾ ਆਪਸ ਵਿੱਚ ਲੜ ਲੈਣ, ਕਿਸੇ ਜ਼ਮੀਨ ਜਾਇਦਾਦ ਪਿੱਛੇ, ਕੰਧਾਂ ਪਿੱਛੇ, ਕੋਈ ਖੇਤਾਂ ਪਿੱਛੇ, ਪਰ ਜਦੋਂ ਕੋਈ ਦੁੱਖ ਤਕਲੀਫ ਆਉਂਦੀ ਹੈ ਨਾ, ਭੈਣ ਭਰਾ ਦੀ ਜਾਨ ਤੇ ਬਣ ਜਾਂਦੀ ਹੈ। ਇਸ ਕਰਕੇ ਦੁੱਖ ਸੁੱਖ ਵੇਲੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਤੇ ਨਿੱਕੀ ਨਿੱਕੀ ਗੱਲ ਤੇ ਦੂਜਿਆਂ ਦੀ ਚੁੱਕ ਵਿੱਚ ਨਹੀਂ ਆਉਣਾ ਚਾਹੀਦਾ। ਜਿਵੇਂ ਦਰਬਾਰਾ ਸਿੰਘ ਕਿਸ ਦੀ ਚੁੱਕ ਵਿੱਚ ਆਇਆ? ਸਰਪੰਚ ਦੀ ਚੁੱਕ ਵਿੱਚ ਆ ਕੇ ਉਹਨੇ ਹੱਸਾ ਵਸਾ ਘਰ ਖਰਾਬ ਕਰ ਲਿਆ, ਆਪਣਾ ਭਰਾ ਭਰਾ ਦਾ ਪਿਆਰ ਖਤਮ ਹੋ ਗਿਆ। ਹੁਣ ਧਿਆਨ ਨਾਲ ਕਹਾਣੀ ਸੁਣੋ, ਮੈਂ ਸ਼ਾਰਟ ਕਰਕੇ ਬੋਲਾਂਗੀ ਕਹਾਣੀ। ਇੱਕ ਵਾਰੀ ਕਹਾਣੀ ਤੁਹਾਨੂੰ ਸਮਝ ਲੱਗ ਗਈ ਹੈ। ਦੋ ਹੀ ਪਾਤਰ ਨੇ, ਕੌਣ? ਦਰਬਾਰਾ ਸਿੰਘ ਤੇ ਕਪੂਰ ਸਿੰਘ। ਕਿਹੜੀ ਗੱਲ ਨੂੰ ਲੈ ਕੇ ਝਗੜਾ ਹੋ ਗਿਆ? ਸਾਂਝੀ ਕੰਧ ਨੂੰ, ਜਿੱਥੋਂ ਕਹਾਣੀ ਦਾ ਕੀ ਹੈ ਟਾਈਟਲ ਹੈ ਸਾਂਝੀ ਕੰਧ। 8 ਮਹੀਨੇ ਦੀ ਖੱਜਲ ਖੁਆਰੀ ਮਗਰੋਂ ਜਦੋਂ ਕਪੂਰ ਸਿੰਘ ਵਿਚਾਰਾ ਮਸੀ ਘਰ ਬਣਾਉਣ ਦੀ ਪੁੱਜਤ ਵਿੱਚ ਹੋਇਆ, 8 ਮਹੀਨੇ ਦੀ ਖੱਜਲ ਖੁਆਰੀ ਰਹੀ ਹੈ ਉਹਨੂੰ। 8 ਮਹੀਨੇ ਅੰਡਰਲਾਈਨ ਕਰ ਲਓ, ਤਾਂ ਰੇੜਕਾ ਸਾਂਝੀ ਕੰਧ ਉੱਤੇ ਪੈ ਗਿਆ। ਰੇੜਕਾ ਦਾ ਮਤਲਬ, ਵਿਘਨ ਕਿੱਥੇ ਜਾ ਕੇ ਪੈ ਗਿਆ? ਸਾਂਝੀ ਕੰਧ ਤੇ। 8 ਮਹੀਨੇ ਵਿਚਾਰਾ ਕਪੂਰ ਸਿੰਘ ਖੱਜਲ ਖੁਆ ਰਿਹਾ ਹੈ। ਇਹ ਕੰਧ ਉਸਦੇ ਚਾਚੇ ਦੇ ਪੁੱਤ ਦਰਬਾਰੇ ਨਾਲ ਸਾਂਝੀ ਸੀ। ਕਿਹਦੇ ਨਾਲ ਸਾਂਝੀ ਇਹ ਕੰਧ? ਚਾਚੇ ਦੇ ਪੁੱਤ ਦਰਬਾਰੇ ਨਾਲ। ਅੰਡਰਲਾਈਨ ਕਰੋ, 1 ਮਾਰਕ ਕੁਐਸਚਨ, ਫਟਾਫਟ ਨਾਲ ਨੋਟ ਕਰੋ ਪੈਰਾ ਵਾਈ। ਕੰਧ ਕਿਹਦੇ ਨਾਲ ਸਾਂਝੀ ਹੈ? ਦਰਬਾਰਾ ਸਿੰਘ ਨਾਲ। ਦਰਬਾਰਾ ਸਿੰਘ ਨਾਲ ਉਸਦਾ ਕੀ ਰਿਸ਼ਤਾ ਹੈ? ਚਾਚੇ ਦਾ ਪੁੱਤ ਹੈ। ਧਿਆਨ ਬੇਟੇ, ਨੈਕਸਟ। ਪਿਛਲੇ ਵਰੇ ਦੀਆਂ ਬਾਰਿਸ਼ਾਂ ਵਿੱਚ ਕਪੂਰ ਸਿੰਘ ਦਾ ਘਰ ਟਹਿ ਗਿਆ ਸੀ। ਹੁਣ ਤਾਂ ਕਿੰਨੇ ਘਰ ਟਹਿ ਗਏ ਸਨ, ਪਰ ਕਪੂਰ ਸਿੰਘ ਦੇ ਘਰ ਦਾ ਟਹਿਣਾ ਮੀਨਸ ਗਿਰ ਗਿਆ, ਸਭ ਤੋਂ ਵੱਡੀ ਦੁਰਘਟਨਾ ਸੀ। ਇੱਕ ਵੀ ਖਾਨ ਸਾਬਣ ਨਹੀਂ ਸੀ ਰਿਹਾ, ਇੱਕ ਵੀ ਕੋਨਾ ਸਾਬਣ ਨਹੀਂ ਸੀ ਰਿਹਾ। ਪੈਸੇ ਵੱਲੋਂ ਕਪੂਰ ਸਿੰਘ ਅੱਗੇ ਕਮਜ਼ੋਰ ਸੀ, ਖਸਤਾ ਸੀ। ਕਪੂਰ ਸਿੰਘ ਦੀ ਹਾਲਤ ਕੀ ਹੈ? ਪੈਸੇ ਵੱਲੋਂ ਖਸਤਾ, ਮਾੜੀ ਹੈ। ਅੰਡਰਲਾਈਨ ਕਰੋ, ਮੁੱਖ ਪਾਤਰ ਕਪੂਰ ਸਿੰਘ ਤੇ ਦੂਜੇ ਪਾਸੇ ਦਰਬਾਰਾ ਸਿੰਘ। ਦੋਨਾਂ ਦਾ ਆਪਸ ਵਿੱਚ ਕੀ ਰਿਸ਼ਤਾ ਹੈ? ਚਾਚੇ ਦਾ ਪੁੱਤ ਹੈ ਦਰਬਾਰਾ ਸਿੰਘ। ਕਿਸ ਦੇ ਚਾਚੇ ਦਾ? ਕਪੂਰ ਸਿੰਘ ਦੇ। ਖਬਰੇ ਕਿਵੇਂ ਅੰਦਰੇ ਅੰਦਰੀ ਕਬੀਲਦਾਰੀ ਤੋਰਦਾ ਸੀ। ਕਬੀਲਦਾਰੀ ਮੀਨਸ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ। ਕੌਣ? ਕਪੂਰ ਸਿੰਘ। ਪਹਿਲਾਂ ਉਸ ਮਕਾਨ ਵਾਸਤੇ ਉਹਨੇ ਕਰਜ਼ੇ ਲਈ ਜ਼ਿਲ੍ਹੇ ਦੇ ਦਫ਼ਤਰਾਂ ਵਿੱਚ ਧੱਕੇ ਖਾਧੇ। ਅੰਡਰਲਾਈਨ ਕਰੋ, ਕਰਜ਼ੇ ਲਈ ਮਕਾਨ ਬਣਾਉਣ ਲਈ ਕਿੱਥੇ ਕਿੱਥੇ ਧੱਕੇ ਖਾਂਦਾ ਰਿਹਾ? ਜ਼ਿਲ੍ਹੇ ਦੇ ਦਫ਼ਤਰਾਂ ਵਿੱਚ। ਤੁਹਾਨੂੰ ਪਤਾ ਹੀ ਹੈ ਕਿ ਸਰਕਾਰੀ ਦਫ਼ਤਰਾਂ ਵਿੱਚ ਤਾਂ ਖੱਜਲ ਖੁਆਰੀ ਹੈ, ਕੋਈ ਕਰਜ਼ਾ ਨਹੀਂ ਮਿਲਦਾ, ਬੜੀਆਂ ਫਾਰਮੈਲਿਟੀਜ਼ ਕਰਨੀਆਂ ਪੈਂਦੀਆਂ ਨੇ। ਇੱਕ ਬੈਂਕ ਤੋਂ ਕਰਜ਼ਾ ਲੈ ਲਓ ਨਾ ਅੱਜ ਤਾਂ ਕਿੰਨੇ
कागज पत्र पूरे करने पैंदे ने तां किते जाके पता नहीं किन्ने परसेंट ते जिहड़ा कर्जा मिलदा है। कोई कर्जा लेना सौखा नहीं, कर्जा लेना ही नहीं चाहिए, बहुत औखियाई होवे तां लेना पैंदा है, पर जिहड़े विचारे किसानी जीवन दे नाल संबंधित ने ना वो कर्जियां दे हेठ तां भार हेठ तां दब के अपनियां खुदकशियां कर रहे ने। जिवें अज दा समां बनिया विचारे किसान की हालत तरसयोग बनी हुई है, जिन्नी वह मेहनत करता है सारे देश का अन्नदाता है, सबनों फसलां उगा के दिंदा है, देशों विदेशों में अन्न भेजता, पर उसनों सुकून नहीं है, चैन नहीं है, कर्जे हेठ दबिया हुआ, घर दियां जिम्मेवारियां ने पूरा कर ली, जो जिम्मेवारियां पूरियां नहीं होंदिया कर्जे उतरते नहीं, फिर की रह जाता वो इको एक की करता है बेटे, वो आत्महत्या खुदकुशी करता है। एक त्रासदी है साडे देश की, पंजाब की खास करके, ये त्रासदी है। त्रासदी मीनस बड़ी शर्मनाक गल है ये कि साडे देश का किसान जो अन्नदाता है साडा, उसकी हालत दिन ब दिन निगरती जा रही है। ये जिम्मेवार तुहानू पता ही है कौन है, कहिंदा उत्थे वजीरां दीआं सिफारशां चलदीआं सन, कित्थे जिहड़े जिले के दफ्तरां विच उहने कर्जा लैण दे लई गया उत्थे उहदी कोई सुनवाई नहीं होई, क्योंकि उत्थे तां वड्डे वड्डिआं दीआं सिफारशां चलदीआं, हार के उसनू 10 बिघे भौ वह करनी पई, वेचनी पई, 10 बिघे किलिया तो नीचे बिघे होंदे ने। किन्ना कु चिर बेगाने घरां विच टब्बर रुलदा रहे, बेगाने घरां विच हालत आ गई कि टब्बर रुल रहा सी, उहदा कबीलदारी तो इन्ना तंग आ गया, इट्टां सुट्टां लईआं, सीमट दा बंदोबस्त भी हो गया, पर जद तक दरबारे नाल गल ना खुली काम किवें शुरू हो सकदा सी, क्योंकि दरबारे नाल की सी उहदी सांझी कंध सी। कहिंदा सारा कुछ उहने सारा कुछ का इंतजाम कर लिया, इट्टां दा भी कर लिया, सीमट दा भी बंदोबस्त हो गया, पर गल कित्थे आ गई, गल कित्थे आई बेटे, दरबारा सिंह नाल गल खुली नहीं सी अजे कि कंध पानी है, जिहड़ी कंध बारिशां करके डिग गई है। सामने गली सी, किसे दा रोला नहीं सी, सज्जे पासे दी कंध चाची राम कौर नाल सांझी सी। हुण अंडरलाइन करो, सज्जे पासे दी कंध किहदे नाल सांझी है, चाची राम कौर नाल। कपूर सिंह दे नाल ही दरबारे दे घर दा भी कुछ हिस्सा डिग पिया सी। कहिंदा नुकसान कला कपूर सिंह दा नहीं सी होया, दरबारे दे घर दा भी हिस्सा डिग पिया सी। कंध दी तां उहनूं आप भी लोड़ सी, पर बोलदा नहीं है ना, कहिंदा जदों इह पाएगा ठीक है। पिछले पासे चन्नन सिंह चिन्नीए दी आबादी सी, चन्नन सिंह चिन्नीए दी आबादी, पिछले पासे कौन है उहनां दे, चन्नन सिंह चिन्निया। कदे ना कदे उन्हें भी दो खन आबादी विच छत्तने सन। दो खन का मतलब की हुंदा है, पुराने समय विच जदों यह लेंटर इदां दे नहीं सी ना पैंदे तां की सी बालियां दीआं छत्तां हुंदीआं सन, बाले समझ हो, दो वड्डे वड्डे शतीर पा के, जिवें तुसीं पुराने स्कूल देखो ना, पुराने घर देखो, पिंडां दे विच जाओ ना, जिहड़े टिपिकल पुराने पिंड ने उहनां विच छत्तां ते अजे भी लेंटर इदां दे नहीं पए सिमटे, बाले पाए होंगे ते दो विच जिवें आ इक शतीर पिया ना सेंटर विच, इदां दो शतीर पा के फिर उहनां विच बाले पाए जांदे आ 10-10, 11-11। बाले मीनस लक्कड़ दे बने हुए, उहनां नाल छत नूं बनांदे आ, मीनस लेंटर नहीं पाउंदे। ते जिहड़े बाले ने उह कई वारी सियोंक नाल खाधे भी जांदे आ। पुराने घरां विच छत्तां इदां ही छत्तियां जांदियां ते पिंडां दे लोक इदां ही छत लैंदे, गुजारा ही करना कहिंदे। कहिंदे दो खन आबादी विच छत्तने सा, इसलिए उहने शतीर धरन वेले अध देना मन लिया सी, पर झगड़ा सी तां दरबारे वाली खब्बी बाही दा, खब्बी कंध दा, झगड़ा कादा पै गया, खब्बी कंध किहदे नाल सांझी है, कपूर सिंह दी, दरबारे दे नाल, चाचे दे पुत दरबारे दे नाल सांझी है। झगड़ा थोड़े कितियां मुक्कण वाला नहीं सी दिखदा। नैक्सट, एक दो वारी कंध करन लई कपूर सिंह ने दरबारे सिंह नूं आख्या, पर उसने कोई हूहा ही नहीं कीती, सगों रुखा जवाब दे दिंदा, जद कंधां दे समय आउणगे कंधां देखियां जाणगियां, मीनस गल नूं टरका दिंदा। कपूर सिंह लई हुण होर समां कदों होणा सी, जिहड़ा घरों बेघर होया बैठा सी बेचारा कपूर सिंह, तां घरों बेघर होया बैठा किन्नी देर परायां दे घर बैठा रहेगा। दरबारे वाली इह कंध वढारूआं वल्ले दी कच्ची ते थां थां तों गई होई सी, वढारूआं मीनस ਵੱਡਿਆਂ ਦੀ, ਜਿਹੜੇ ਵੱਡੇ ਵਡੇਰੇ ਚਲਾ ਰਹੇ ਸਨ, ਕੱਚੀ ਕੰਧ ਸੀ। ਕੰਧ ਵੀ ਕੀ ਸੀ ਬੇਟੇ? ਕੱਚੀ ਕੰਧ। ਪਿੱਛੋਂ ਕੋਠੜੀ ਦੇ ਸ਼ਤੀਰ ਦੱਬੇ ਹੋਏ ਤੇ ਛੱਤ ਝੁੱਕੀ ਹੋਈ ਸੀ। ਲੋੜ ਅਸਲ ਵਿੱਚ ਦਰਬਾਰੇ ਨੂੰ ਵੀ ਕੰਧ ਦੀ ਓਨੀ ਸੀ ਜਿੰਨੀ ਕਪੂਰ ਸਿੰਘ ਨੂੰ। ਦੇਖੋ ਲੋੜ ਤਾਂ ਦੋਨਾਂ ਧਿਰਾਂ ਨੂੰ ਹੋਣੀ ਹੈ,
क्योंकि दरबारे वाला हिस्सा भी डिग्या पे है, पर दरबारा चुप है कि दिखी जाएगी जो होएगी गल। तो हूँ भी दरबारा किसी गल न तरकाई जा रहा सी, कहना देखी जाएगी, पर बहाने लिए कलेखे ओनू एक कंध बिना सरदा भी सी, क्योंकि ओदे कोल दो घर सन। किदे कोल दो घर सन बेटे, दो ही करैक्टर आए नी, दरबारे कोल दो घर सन, ओदा सर भी रहा सी। सरदा किदा नहीं है, कपूर सिंह दा। दो पत्र ने कहानी दे कपूर सिंह ते दरबारा सिंह। क्लियर है बेटे इथों तक? ते केड़ी गल नू लैके झगड़ा पै गया? सांझी कंध नूं। बस मुख गल इह है, उस गल नूं हुण वधाया चढ़ाया किवें है ना, सारी कहानी उहदे ते कि लोकां दी भी चुक हो जांदी है ना, क्योंकि लोग भी चुकन वाले आ जांदे है कि इहनां दी अनबण होए, लोग तमाशा देखदे है। पर सियाणप हुंदी है कि अपने घर की गल घर च ही रह जाए, पर कई बार सियाणप नहीं ना हुंदी, जदों लोग बाहरले चुकन आ जाण तां मत भी की कहिंदे है, मारी जाती है, मत मारी जाती है छेती। साढ़े जेडे साढ़े देश के लोग ना छेती किसी की चुक च आ जाते हैं। कहते पुराने कोठे तो कखा कंडा ते डंगर वच्छा ही हुंदा सी, क्योंकि पिंडा दे लोग डंगर वच्छे भी अपने घर च ही रखते हैं, पशु पालते ने, दुध दही घर का ही हुंदा, सब कुछ घर दियां सब्जियां खेतीबाड़ी भी घर दी। आप इस तो अगले घर विच रहिंदे सन जिसकी हालत चंगी सी। इहदा मतलब दरबारा सिंह कोई थोड़ महसूस नहीं सी हो रही किहदी कच्ची जिहड़ी कंध डिगी है। ज्यादा लोड़ किहनूं महसूस होई है बेटे? कपूर सिंह नूं, क्योंकि कपूर सिंह दी तां हालत जिही बण गई, घरों बेघर होण वाली हो गई, उहनूं 10 बीघे जमीन भी बेचनी पई है। नवें घर उत्ते जिसने नवें सिरों पैसा लाउणा होवे उह हुण कच्ची भी क्यों रखे? तिन्नां पासिआं दीआं कंधां पक्कीआं निकलदीआं, इस चौथी नूं कच्ची रख के मकान दी जखना पुटनी है? देखो तीन कंधा की ने पक्कीआं ने, जे एक कंध कच्ची रख ली तो मकान की तो जखने ही पुट्टी गए। कहिंदा इस करके पक्की कंध बनानी है, क्योंकि जे पक्की कंध बनावांगे तो उपर कदे चुबारे भी बन सकते। लिसन, जे चारे कंधा पक्कीआं होणगीआं तो नीह जिहनूं कहिंदे ना पक्की, तो डबल स्टोरी भी बन सकती है। लैसन समझ रहे हो ना? लैसन का जो टाइटल है वह यही भावों के बाहर निकलता है कि सांझी कंध क्यों रखिया, क्योंकि दोनों की कंध सांझी है। अड़चन कित्थे पै गई? बारिशों कारण कंध डिग पई है, हुण बनाउण दा समां आया तां दरबारा सिंह ने विघन पाता दूजिआं दी चुक चा के। मैं बार बार रिपीट कर रही हां तां जो तुहानूं दोनों करैक्टर याद रहन, दरबारा सिंह ते कपूर सिंह, दरबारा सिंह ते नैक्सट। कपूर सिंह बड़ा तंग पिया बेचारा, बड़ा औखा हो गया कि गल किवें होवे। हुण शरीक कहिंदे ने, शरीक मीन चाचे ताए, शरीक किन्हां नूं कहिंदे आपां? चाचे ताए। कहिंदे ने मिट्टी दा वी तां बुरा है, उहनूं रह रह के दरबारे उत्ते गुस्सा आंदा, पर गुस्से नाल उह जांदा सी उहदा काम सोरना नहीं, सोरना मीन्स बनना नहीं, कि गुस्सा तां जिहड़ा चंडाल दा रूप धारण कर लैंदा है, गुस्से दे विच तां कुछ भी गल बननी नहीं है। चाची राम कौर, चन्नन चिन्निया ते होर कईआं नूं उहने आख्या कि उह दरबारे नूं जाके समझाउण। हुण चन्नन चिन्निया पिछे रहिंदा, चाची राम कौर दे नाल उहदी सज्जी कंध है। कहिंदा उहनां सब नूं कहा कि दरबारे नूं समझाउण कि मैनूं बड़ी औखियाई बनी पई है, मेरा विचारा सारा टब्बर की है मुसीबत विच है। पर दरबारा सिंह सी कि रस्सी दा सप्प बनिया बैठा सी, रस्सी दा सप्प बनना मीन्स हुण तां इक कुंडली मारी होई सी कि नहीं तू टप के दिखा, तू कंध बना के दिखा, तैनूं मैं बनन नहीं देना। इदां ही हुंदा ना सांझे घरां च कि तू एक इट नहीं ला सकता, जे इट लाई तो देख अजकल की कहिंदे आ मैं स्टे लै लैणा, फिर तू करदा रही जमानत करांदा रही। इदां ही हुंदा ना जमीना जायदादां दे जिन्हां दे आपस च झगड़े पैंदे, उत्थे पैसे खर्च लैणे आ पर आपसी समझदारी दे नाल एक दूजे का साथ नहीं दिंदे। बस अणख हुंदी है ना, ते एक हुंदी चुक, जिहड़े पंजाबी ने किसी की चुक च भी बड़ी छेती आ जांदे ने। जब किसी नूं आई गई ना दित्ती तां उहने सोचिआ एक बार उह फिर आप जाके ही दरबारे नूं सजाई, कहिंदा किसी ने कोई हथ पला ही नहीं फड़ाया। चाची राम प्यारी नूं भी कहा, दूजे पासे उहनूं भी कहा, चन्नन चिन्निए नूं भी कि जाके दरबारे नूं समझाण, किसी ने कोई गल नूं बोलिया ही नहीं। फिर मन च आया कि आप ही जाके गल कीती जाए, खबरे उहनूं कोई गल अकल विच आ जाए उहदे। अगली सवेर उह दरबारे दे बूहे अगे जाके अहुल के आवाज मारी, अहुल के उच्ची देनी आवाज मारी,
ਅੰਦਰੋਂ ਕੁੜੀ ਨੇ ਦੱਸਿਆ ਕਿ ਉਹ ਹੁਣੇ ਪਟਵਾਰੀ ਵੱਲ ਗਿਆ ਹੈ। ਪਟਵਾਰੀ ਕੌਣ ਹੁੰਦੇ ਨੇ? ਇੱਕ ਲੰਬਰਦਾਰ, ਇੱਕ ਨੰਬਰਦਾਰ, ਇੱਕ ਸਰਪੰਚ, ਇੱਕ ਪਟਵਾਰੀ, ਜਿਹੜੇ ਜ਼ਮੀਨਾਂ ਜਾਇਦਾਦਾਂ ਦਾ ਸਾਰਾ ਹਿਸਾਬ ਕਿਤਾਬ ਕਰਾਉਂਦੇ ਨੇ। ਕਪੂਰ ਸਿੰਘ ਮਗਰੇ ਹੀ ਤੁਰ ਪਿਆ ਕਿ ਜਿੱਧਰ ਹੋ ਗਿਆ ਉੱਥੇ ਹੀ ਰਸਤੇ 'ਚ ਗੱਲ ਕਰ ਲੈਣਾ, ਕਿਤੇ ਗੱਲ ਬਣ ਜਾਏ। ਉੱਥੇ ਹੀ ਦੋ ਆਦਮੀਆਂ ਦੇ ਸਾਹਮਣੇ ਗੱਲ ਕਰਨੀ ਯੋਗ ਸਮਝੀ ਉਹਨੇ ਕਿ ਜਿੱਥੇ ਮਿਲੇਗਾ ਦੋ ਆਦਮੀਆਂ ਦਾ ਸਾਹਮਣੇ ਉਹ ਲਿਹਾਜ਼ ਵੀ ਕਰ ਲਏਗਾ। ਕੌਣ? ਯੈਸ, ਜਾਂਦੇ ਨੂੰ ਅੱਗੇ ਰਾਮ ਰਤਨ ਪਟਵਾਰੀ, ਅੰਡਰਲਾਈਨ ਕਰੋ, ਰਾਮ ਰਤਨ ਪਟਵਾਰੀ, ਧੰਮਾ ਸਿੰਘ ਸਰਪੰਚ, ਅੰਡਰਲਾਈਨ ਕਰੋ, ਸਰਪੰਚ ਦਾ ਨਾਮ ਧੰਮਾ ਸਿੰਘ, ਰਾਮ ਰਤਨ ਪਟਵਾਰੀ, ਟੁੰਡਾ ਲੰਬੜਦਾਰ, ਲੰਬੜਦਾਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ? ਟੁੰਡਾ, ਤੇ ਇੱਕ ਦੋ ਹੋਰ ਆਦਮੀ। ਵੈਸੇ ਤਾਂ ਟੁੰਡਾ ਉਹਨੂੰ ਕਹਿੰਦੇ ਨਾ ਜਿਹਦੀ ਕੋਈ ਬਾਣ ਬੂਣਾ ਚੱਲਦੀ ਹੋਵੇ, ਪਰ ਇੱਥੇ ਕੋਈ ਪਹਿਚਾਣ ਕਰਕੇ ਉਹਦਾ ਨਾਮ ਰੱਖਿਆ ਟੁੰਡਾ ਲੰਬੜਦਾਰ। ਇੱਕ ਦੋ ਆਦਮੀ ਮੰਜਿਆਂ ਉੱਤੇ ਬੈਠੇ ਸਨ। ਤੁਹਾਨੂੰ ਪਤਾ ਹੀ ਹੈ ਕਿ ਪਿੰਡ ਵਿੱਚ ਜਦੋਂ ਕੋਈ ਫੈਸਲਾ ਲੈਣਾ ਹੋਵੇ ਤਾਂ ਸੱਥ ਬੈਠਦੀ ਹੈ, ਇਕੱਠੇ ਹੋ ਕੇ ਬੈਠੇ ਨੇ ਸਾਰੇ। ਸਰਪੰਚ ਵੀ ਬੈਠਾ, ਪਟਵਾਰੀ ਵੀ ਬੈਠਾ, ਇੱਕ ਦੋ ਹੋਰ ਬੰਦੇ ਵੀ ਬੈਠੇ ਨੇ, ਤੇ ਟੁੰਡਾ ਲੰਬੜਦਾਰ ਵੀ ਹੈ। ਦਰਬਾਰਾ ਪਟਵਾਰੀ ਦੀ ਪੈਂਦ ਬੈਠਾ ਸੀ। ਪੈਂਦ ਕੀ ਮਤਲਬ? ਪੈਂਦ ਸਮਝਿਓ, ਜਿਹੜੀ ਰੱਸੀ ਤੇ ਦਾਵਨਾ ਦੀ ਬਣੀ ਮੰਜੀ ਹੁੰਦੀ ਨਾ, ਬਾਨ ਦੀਆਂ ਬਣੀਆਂ ਮੰਜਾ, ਇੱਕ ਪਾਸੇ ਵੱਡੀਆਂ ਵੱਡੀਆਂ ਰੱਸੀਆਂ ਹੁੰਦੀਆਂ, ਉਹਦੇ ਨਾਲ ਖਿੱਚ ਕੇ ਜਿਹੜੀ ਹੈ ਬਾਕੀ ਡਿਜ਼ਾਈਨਦਾਰ ਮੰਜੀ ਬਣੀ ਹੁੰਦੀ ਹੈ, ਉਹਨੂੰ ਪੈਂਦ ਕਹਿੰਦੇ ਆ। ਪੈਰਾਂ ਵਾਲੇ ਪਾਸੇ, ਪੈਂਦ ਮੀਨਸ ਪੈਰਾਂ ਵਾਲੇ ਪਾਸੇ ਬੈਠਾ ਸੀ। ਜਿਵੇਂ ਕੁਝ ਲਿਖਵਾ ਰਿਹਾ ਹੋਵੇ, ਕਪੂਰ ਨੇ ਸਾਰਿਆਂ ਨੂੰ ਸਾਂਝੇ ਮੰਨ ਕੇ ਦਰਬਾਰੇ ਨੂੰ ਧੀਰਜ ਨਾਲ ਆਖਿਆ, ਧੀਰਜ ਮੀਨਸ ਹੌਸਲੇ ਨਾਲ, ਪਿਆਰ ਨਾਲ। ਭਾਈ ਦਰਬਾਰਾ ਸਿਆਂ, ਕੰਧ ਦਾ ਫਿਰ ਹੁਣ ਕੀ ਕਰਨਾ, ਕਿੱਕਣ ਕਰਨਾ? ਗੱਲ ਤਾਂ ਏਦਾਂ ਹੀ ਸ਼ੁਰੂ ਕਰਨੀ ਸੀ ਨਾ। ਦਰਬਾਰਾ ਸਿੰਘ ਦੀ ਨੌਲੇਜ ਤਾਂ ਹੈ ਕਿ ਕੰਧ ਡਿੱਗੀ ਹੈ, ਡਿੱਗੀ ਉਹਦੀ ਵੀ ਹੈ, ਸਾਂਝੀ ਕੰਧ ਹੈ। ਕੀ ਕਿਹਾ ਧੀਰਜ ਨਾਲ? ਹੋਰ ਵੀ ਦਰਬਾਰਾ ਸਿਆਂ, ਫਿਰ ਕੰਧ ਦਾ ਕਿੱਕਣ ਕਰਨਾ, ਕਿੰਜ ਕਰਨਾ? ਕਿਹੜੀ ਕੰਧ? ਦਰਬਾਰਾ ਸਿੰਘ ਦੇਖੋ ਸਾਰੇ ਬੰਦਿਆਂ ਚ ਕਿਵੇਂ ਬੋਲਿਆ, ਕਿਹੜੀ ਕੰਧ? ਦਰਬਾਰਾ ਨੇ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਤਾਂ ਗੱਲ ਹੀ ਮੰਨਣ ਨੂੰ ਤਿਆਰ ਨਹੀਂ ਹੈ। ਪੈਰਾਂ ਤੇ ਪਾਣੀ ਨਾ ਪੈਣ ਦੇਣਾ ਮੁਹਾਵਰਾ, ਆਪਣੀ ਗੱਲ ਹੀ ਨਾ ਮੰਨਣੀ, ਤੂੰ ਭੁੱਲਿਆ ਹੋਇਆ। ਕਪੂਰ ਸਿੰਘ ਬੋਲਿਆ, ਆਪਣੀ ਸਾਂਝੀ ਕੰਧ। ਫਿਰ ਕਪੂਰ ਸਿੰਘ ਕਹਿੰਦਾ, ਤੂੰ ਭੁੱਲ ਗਿਆ ਆਪਣੀ ਸਾਂਝੀ ਕੰਧ, ਮੈਨੂੰ ਨੀ ਲੋੜ ਕੰਧ ਕਰਨ ਦੀ। ਕੌਣ ਕਹਿੰਦਾ ਇਹ? ਓਪਰਿਆਂ ਵਾਂਗ ਦਰਬਾਰੇ ਨੇ ਉਹਦੇ ਮੂੰਹ ਵੱਲ ਮੂੰਹ ਫੇਰ ਕੇ ਕਿਹਾ, ਹਵਾ ਵਿੱਚ ਖਾਲੀ ਝਾਕਦਿਆਂ ਏਦਾਂ ਹੀ ਕਹਿਤਾ, ਮੈਨੂੰ ਨੀ, ਇੱਧਰ ਬੈਠਾ ਕਪੂਰ ਸਿੰਘ, ਮੈਨੂੰ ਨੀ ਚਾਹੀਦੀ ਕੋਈ ਕੰਧ ਕੁੰਧ, ਜੇ ਤੈਨੂੰ ਲੋੜ ਨਹੀਂ ਤਾਂ ਮੈਨੂੰ ਤਾਂ ਹੈ ਨਾ। ਕਪੂਰ ਸਿੰਘ ਵਿਚਾਰਾ ਫਿਰ ਨਿਮਾਣਾ ਹੋ ਕੇ ਬੋਲਿਆ, ਨਿਮਾਣਾ ਵੀ ਨਿਮਰ ਹੋ ਕੇ ਬੋਲਿਆ, ਜੇ ਤੈਨੂੰ ਨਹੀਂ ਲੋੜ, ਕਿਉਂਕਿ ਉਹਦੇ ਤਾਂ ਦੋ ਘਰ ਹੋਰ ਵੀ ਹੈਗੇ ਨਾ ਜਿੱਥੇ ਉਹ ਰਹਿ ਰਿਹਾ, ਮੈਨੂੰ ਤਾਂ ਲੋੜ ਹੈ। ਇਹ ਗੱਲ ਦਰਬਾਰੇ ਨੇ ਨੇੜਿਓ ਵੀ ਨਾ ਗਈ, ਉਹਨੇ ਫਿਰ ਸੁਣੀ ਨੂੰ ਕੀ ਕਰ ਦਿੱਤਾ? ਅਣਸੁਣੀ, ਕੰਨ ਘਿਸਲ ਮਾਰ ਦਿੱਤੀ। ਉਸਨੇ ਹੋਰ ਵੀ ਰੁੱਖੀ ਤਰ੍ਹਾਂ ਕਿਹਾ, ਤੈਨੂੰ ਲੋੜ ਹੈ ਤਾਂ ਤੂੰ ਕਰ ਲੈ ਫਿਰ, ਪਰ ਉਹ ਕੀ ਚਾਹੁੰਦਾ ਕਿ ਹਿੱਸਾ ਦੇਵੇ? ਇਕੱਲੇ ਵਿਚਾਰੇ ਦਾ ਵਾਸਤਾ ਕੰਮ ਥੋੜੀ, ਸਾਂਝੀ ਕੰਧ ਹੈ। ਮੈਂ ਕਿਵੇਂ ਕਰ ਸਕਦਾ ਭਲਾ ਐਡੀ ਵੱਡੀ ਬੜੀ ਕੰਧ ਇਕੱਲਾ? ਕੌਣ ਕਹਿ ਰਿਹਾ ਇਹ? ਕਪੂਰ ਸਿੰਘ। ਹੁਣ ਕਹਿੰਦਾ ਤੂੰ ਕਰ ਲੈ ਕੰਧ, 40 ਫੁੱਟ ਲੰਬੀ ਹੈ, 14 ਫੁੱਟ ਉੱਚੀ, 1.5 ਇੰਚ ਚੌੜੀ। ਕਹਿੰਦਾ ਇਹਦੇ ਲਈ ਪੈਸੇ ਚਾਹੀਦੇ ਨੇ, ਜੇ ਤੂੰ ਸਾਥ ਨਹੀਂ ਦੇਗਾ ਮੈਂ ਇਕੱਲਾ ਕਿਵੇਂ ਕਰਾਂਗਾ? ਇਹ ਕੌਣ ਕਹਿ ਰਿਹਾ ਹੈ? ਯੈਸ, ਫਿਰ ਮੇਰੇ ਸਿਰ ਸਾਨ ਹੈ। ਇਹ ਕੌਣ ਕਹਿੰਦਾ? ਦਰਬਾਰਾ, ਦੇਖੋ ਬੋਲ ਬਾਣੀ, ਸਾਨ ਤਾਂ ਨਹੀਂ, ਮੇਰਾ ਕੰਮ ਤਾਂ ਅਟਕਿਆ ਹੋਇਆ ਨਾ। ਉਹ ਫਿਰ ਨਿਮਾਣਾ ਵਿਚਾਰਾ ਕਹਿੰਦਾ, ਮੈਂ ਸਾਨ ਨਹੀਂ ਕਰਦਾ, ਪਰ ਮੇਰਾ ਕੰਮ ਅਟਕਿਆ ਹੋਇਆ, ਮੇਰੀ ਟੱਬਰ ਨੂੰ ਮੁਸ਼ਕਿਲ ਬਣੀ ਪਈ ਹੈ, ਮੈਨੂੰ ਜ਼ਿੰਮੇਵਾਰੀ ਹੈ ਤੇਰੇ ਕੰਮ ਦੀ। ਅਟਕਿਆ ਅਟਕਿਆ ਰੇ? ਦਰਬਾਰਾ ਸਿਰ ਨੂੰ ਆਇਆ ਮੀਨਸ ਉਹਨੂੰ ਗੱਲ ਨੂੰ ਪਿਆ, ਖਾਣ ਨੂੰ ਪਿਆ। ਕੋਲੋਂ ਪਟਵਾਰੀ ਨੇ ਹੌਲੀ ਜਿਹੀ ਆਖਿਆ, ਕਾਹਨੂੰ ਬਾਖੇ ਚੋੜੇ ਹੁੰਦੇ ਹੋ, ਵਿੱਚ ਜਿਹੜੇ ਬੰਦੇ ਆ ਕਿਉਂ ਐਵੇਂ ਔਖੇ ਹੋ ਰਹੇ ਹੋ? ਮੁਕਾ ਲਓ ਰਲ ਕੇ। ਕਹਿੰਦਾ ਮੁਕਾ ਲਓ ਗੱਲ ਰਲ ਕੇ, ਕਿਉਂ ਐਵੇਂ ਔਖੇ ਹੋਈ ਜਾਂਦੇ ਹੋ? ਪਰ ਸਰਪੰਚ ਨੇ ਮਲਵੀ ਜੀ ਚੱਪ ਕੇ ਟੋਕਿਆ, ਸਰਪੰਚ ਵਿੱਚ ਬੈਠਾ ਨਾ ਜਿਹਨੇ ਚੁੱਕਣਾ, ਆਪਾਂ ਨੇ ਕਾਹਨੂੰ ਆਉਣਾ ਵਿੱਚ? ਪਟਵਾਰੀ ਜੀ, ਭਾਈ ਭਾਈ ਨੇ, ਆਪੇ ਸਮਝਣਗੇ। ਇਹ ਕਿਹਨੇ ਕਹਿਤਾ? ਸਰਪੰਚ ਨੇ। ਕਪੂਰ ਸਿੰਘ ਸਰਪੰਚ ਦਾ ਰੁੱਖ ਤਾੜ ਗਿਆ। ਕਪੂਰ ਸਿੰਘ ਨੂੰ ਪਤਾ ਲੱਗ ਗਿਆ ਕਿ ਸਰਪੰਚ ਹੁਣ ਸਾਡੇ ਦੋਨਾਂ ਚ ਕੀ ਕਰਨ ਲੱਗਾ, ਲੜਾਈ ਕਰਵਾਉਣ ਵਾਲਾ। ਅੱਗੇ ਵੀ ਉਹ ਕਈ ਵਰਿਆਂ ਤੋਂ ਉਹਦੇ ਨਾਲ ਲੱਗਦਾ ਹੁੰਦਾ ਸੀ। ਦਰਬਾਰੇ ਕੱਪਲ ਨੂੰ ਇਹਨਾਂ ਗੱਲਾਂ ਦਾ ਕੀ ਸ਼ਰਮ? ਕੱਪਲ ਮੀਨਸ ਉਹ ਤਾਂ ਮਚਲਾ ਬਣਿਆ ਬੈਠਾ, ਕੱਪਲ ਮੀਨਸ ਜਿਹਨੂੰ ਕੋਈ ਸਮਝ ਹੀ ਨਹੀਂ। ਕੱਪਲ ਕਿਹਨੂੰ ਕਹਿੰਦੇ ਆ? ਜਿਹਨੂੰ ਕੋਈ ਗੱਲ ਦੀ ਸਮਝ ਹੀ ਨਹੀਂ ਆਉਂਦੀ ਕਿ ਆਪਣਾ ਦੋਨਾਂ ਭਰਾਵਾਂ ਦੀ ਗੱਲ ਹੈ, ਆਪਾਂ ਦੋਨੋਂ ਨਿਬੇੜ ਲਈ ਹੈ। ਹੁਣ ਜੇ ਕਪੂਰ ਸਿੰਘ ਦਾ ਭਾਈ ਸਰਪੰਚ ਨੂੰ ਉਹਦੇ ਖਿਲਾਫ ਵਰਤਣ ਲਈ ਮਿਲੇ ਤਾਂ ਉਹਨੂੰ ਹੋਰ ਕੀ ਚਾਹੀਦਾ ਸੀ? ਉਹਨੇ ਹੋਰ ਨਰਮ ਹੋ ਕੇ ਦਰਬਾਰੇ ਨੂੰ ਸਮਝਾਉਣਾ ਚਾਹਿਆ, ਦਰਬਾਰਾ ਸਿਆਂ,
मैं तेनूं मिन्नत नाल कहना, देखो बेचारा तरले मिन्नता करिया भरा दे, आपां कबीलदार हां लड़दे चंगे नहीं लगते, आपां दोनों भरा कबीलदार हां टब्बर वाले हां लड़दे चंगे नहीं लगते, तमाशा बंदा बार आ रल के कंध बनाइए, तू हां कर जिको नूं कहेंगा मैं उक नहीं मान लूंगा। बेचारा इथों तक भी आ गया, कहिंदा आ रल के कंध बनाने आ, जिवें तू कहेंगा मैं उवें ही मान लवांगा। कंध है माड़ी दोहां नूं, इह तां इहदा सुख है, उन्हें सारी गल क्लीयर भी की, कहिंदा दोनों नूं सुख है, मैनूं कल्ले नूं थोड़ी सुख है। माड़ी मोटी कंधोड़ी हुंदी मैं तैनूं कहिंदा ही ना, सारा भार चुकना मैनूं भी औखा है, तू मैनूं बहुता चुका दे आपां थोड़ा चुक लईए। वो कहिंदा मैनूं थोड़ा जिहा मेरा साथ दे, बाकी आपां देख लांगे, बाकी आपां बेटे कल दी क्लास करांगे, बस थोड़ी जी कहानी रह गई है, आपां कल दी क्लास च कहानी कंप्लीट करांगे। बच्चे थैंक यू सो मच।